ਇਸ ਕਰਕੇ ਅਸੀਂ ਇਹਨਾਂ ਦੇ ਨਾਲ ਜਾ ਰਹੇ ਹਾਂ। ਉਹ ਸਭ ਤਾਂ ਠੀਕ ਹੈ, ਪਰ ਕੀ ਇਸ ਤੋਂ ਪਹਿਲਾਂ ਕਦੀ ਤੁਸੀਂ ਇਸ ਰਸਤੇ ਤੋਂ ਲੰਘੇ ਹੋ? ਇਸ ਰਸਤੇ ਤੋਂ ਤਾਂ ਕਦੇ ਨਹੀਂ ਗਏ ਅਸੀਂ। ਇਹ ਜੰਗਲ ਥੋੜਾ ਡਰਾਵਨਾ ਹੈ, ਕਾਫੀ ਕੁਝ ਸੁਣਿਆ ਹੈ ਇਸ ਬਾਰੇ। ਡਰਾਵਨਾ ਹੈ? ਪਰ ਕਿਉਂ ਭਲਾ? ਮਤਲਬ ਇਹ ਕਿ ਲੋਕੀ ਤਾਂ ਕਿਸਮ ਦੀਆਂ ਗੱਲਾਂ ਕਰਦੇ ਨੇ ਇਸ ਜੰਗਲ ਦੇ ਬਾਰੇ। ਕਿਉਂ ਬਈ, ਕੀ ਇੱਥੇ ਕੋਈ ਭੂਤ ਰਹਿੰਦਾ? ਬਸ ਇਹ ਸਾਰੀਆਂ ਗੱਲਾਂ ਬੰਦ ਕਰੋ, ਮੈਨੂੰ ਬਹੁਤ ਡਰ ਲੱਗ ਰਿਹਾ। ਹਾਂ ਉਹ ਰੁਕ ਵੀ ਲੱਡੂ ਗੋਪਾਲ, ਐਵੇਂ ਮੇਰੇ ਦਿਲ ਵਿੱਚ ਸ਼ੱਕ ਪੈਦਾ ਨਾ ਕਰ। ਪਹਿਲਾਂ ਮੈਨੂੰ ਇਹ ਦੱਸ ਵੀ ਇਸ ਜੰਗਲ ਵਿੱਚ ਕੀ ਹੈ? ਔਰ ਬਹੁਤ ਕੁਝ ਨਹੀਂ ਰਾਮਾ ਕ੍ਰਿਸ਼ਨਾ, ਇਸ ਪ੍ਰਦੇਸ਼ ਵਿੱਚ ਕੁਝ ਪ੍ਰਜਾਤੀ ਦੇ ਜੰਗਲੀ ਲੋਕ ਰਹਿੰਦੇ ਹਨ। ਉਹ ਬਈ ਸਾਡੇ ਵਰਗੇ ਲੋਕਾਂ ਨੂੰ ਵੇਖ ਕੇ ਓਏ ਹੋਏ ਹੋਏ ਉਹ ਸ਼ਿਕਾਰ ਕਰਕੇ ਖਾ ਜਾਂਦੇ ਹਨ। ਇਹ ਸਾਰੀਆਂ ਗੱਲਾਂ ਹੁਣ ਛੱਡੋ ਵੀ। ਓਏ ਕੀ ਹੋ ਗਿਆ? ਓਏ ਲੱਗਦਾ ਹੈ ਕੋਈ ਉਹ ਖਤਰਨਾਕ ਜੰਗਲੀਆਂ ਨੇ ਸਾਨੂੰ ਚਾਰੋਂ ਪਾਸੇ ਘੇਰ ਲਿਆ। ਓਏ ਹੁਣ ਤਾਂ ਅਸੀਂ ਸਾਰੇ ਮਾਰੇ ਜਾਵਾਂਗੇ। ਓਏ ਚੇਲਾ, ਉਹ ਮੈਂ ਤੇਰਾ ਚੇਲਾ ਆ ਗਿਆ ਹੀ ਵੇਲਾ। ਉਹ ਮੈਨੂੰ ਨਸਲ ਦੇ ਓਏ, ਉਹ ਮੈਨੂੰ ਜਾਣ ਦੇ ਓਏ। ਓਏ ਬਚਾ ਲਓ ਕੋਈ ਤੇ ਬਚਾ ਲਓ ਮੈਨੂੰ, ਏ ਪ੍ਰਭੂ ਬਚਾ ਲਓ। ਓਏ ਲੱਡੂ ਗੋਪਾਲ, ਲੱਡੂ ਗੋਪਾਲ। ਲੱਡੂ ਗੋਪਾਲ ਦਾ ਡਰ ਵੀ ਉਹਦੇ ਵਾਂਗ ਵੱਡਾ ਹੈ। ਰਾਮ ਕ੍ਰਿਸ਼ਨਾ, ਉਹ ਹੁਣ ਬਸ ਵੀ ਕਰੋ ਇਹ ਸ਼ੈਤਾਨੀਆਂ। ਵੇਖੋ ਸਾਡੇ ਲੱਡੂ ਗੋਪਾਲ ਜੀ ਕਿੰਨੀ ਬੁਰੀ ਤਰ੍ਹਾਂ ਡਰ ਰਹੇ ਹਨ। ਬਚਾ ਲਓ ਮੈਨੂੰ ਪ੍ਰਭੂ। ਰਾਮ ਕ੍ਰਿਸ਼ਨਾ, ਹਾਂ ਫੇਰ ਤੋਂ ਸ਼ੁਰੂ ਹੋ ਗਏ ਤੁਸੀਂ। ਇਸ ਵਾਰ ਤੁਹਾਨੂੰ ਮੇਰੀ ਗੱਲ ਮੰਨਣੀ ਪਏਗੀ, ਕਿਉਂਕਿ ਮੈਨੂੰ ਵੀ ਕੁਝ ਅਜੀਬ ਜੀਆਂ ਆਵਾਜ਼ਾਂ ਸੁਣਾਈ ਦੇ ਰਹੀਆਂ ਨੇ। ਅਜੀਬ ਆਵਾਜ਼ਾਂ? ਓਏ ਕੀ ਬਣੇਗਾ?